अस्सलाम वालेकुम, सत श्री अकाल, प्रणाम दोस्तों। मैं नासर कसाणा और तुसी देख रहे हो चैनल एक पिंट पंजाब दा। अज असी तुहानू ना सिर्फ पाकिस्तान बल्कि दुनिया दा खूबसूरत अते 1173 मीटर ऊंचाई ते बनिया होया रेस्टोरेंट दिखावांगे जिसका नाम पूरी दुनिया विच मशहूर है। जी हाँ, मोनार रेस्टोरेंट इस्लामाबाद, जिथे पहुंचण लई मरगला हिल विचों लंघदिया होया रब की बनाई हुई खूबसूरती के मज़े लेंद्या होया 9 किलोमीटर पीर सहावा रोड का सफ़र करके बंदा मंजिल तक पहुँचता है। लाहौर तो 4.25 घंटे वाया मोटरवे 395 किलोमीटर सफ़र तय करके आसानी के नाल पहुँचा जा सकता है। यह रेस्टोरेंट इन्नी बुलंदी ते है कि इतों सारे इस्लामाबाद का नज़ारा किया जा सकता है। खाण पीन के सिस्टम की गल करिए 4000 पर हैड इत्थे बुफे सिस्टम चलता है। जी जुड़े रहो जी पाकिस्तान की खूबसूरती वेखण लई, इस वीडियो नूं आखिर तक जरूर देखियो। वीडियो चंगी लगी तो लाइक शेयर अते चैनल नूं सबसक्राइब जरूर कर दिओ ताकि साडी हर आने वाली वीडियो टाइम नाल तुहाडे तक पहुँच सके, और घंटी का बटन भी दबा दिओ। जेकर तुसी भी ट्रैवल एंड टूर की सर्विस लेना चाहते हो तो साडे दित्ते हुए नंबर ते साडे नाल राबता कर सकते हो। बहुत शुक्रिया। इस्लामाबाद आए सी, साडे कैनेडियन दोस्त आए हुए इन्हां नूं लै के। कल दे असी इस्लामाबाद सी, रात असी इस्लामाबाद होटल च रुके, और हुण असी इन्हां नूं लै के जा रहे हैं उपर मोनाल दे विच। और अज संडे, अज जिन्नी ट्रैफिक जा रही उधर जा रही, और असी इस्लामाबाद तुसी देख सकदे फैसल मस्जिद है, और ओ रावल डैम है इस्लामाबाद नूं पानी ओहदे चों आंदा। ओ देखो तुहानूं ओ डैम नजर आ रहा, ओहनूं रावल डैम कहिंदे। हाँ, इस्लामाबाद नूं पानी इत्थों आंदा। ठीक है, नहीं जी कुछ नहीं, नहीं नहीं कुछ नहीं हुंदा। ए इस्लामाबाद दी बिल्डिंग्स है, सेंटोरस मॉल है, सऊदी पाक टावर है, और ओ साडा पार्लीमेंट हाउस है। इत्थों थोड़ा जिहा साइड ते हो गया, उत्थों सही सी। ओ साडा पार्लीमेंट हाउस है, सुप्रीम कोर्ट है। नहीं नहीं नहीं, ओ दो बिल्डिंग नहीं, ए जिहड़ा इत्थे करके चिट्टिया बिल्डिंग आ, ये साड़ी पार्लीमेंट है, प्राइम मिनिस्टर हाउस है, प्रेसिडेंट हाउस है, और साड़ा ही जिहड़ा पार्लीमेंट हाउस है। बाकी इस्लामाबाद है, प्लैंड सिटी है, वेल प्लैंड है, दुनिया का वन ऑफ द ब्यूटीफुल कैपिटल है, नॉट इवन सिटी, कैपिटल। प्रॉपरली इहनूं डिजाइन किया गया। ये आपां मिडवे च खड़े हाँ, जिन्ना क आपां ट्रैवल किया उन्ना की आपां अजे होर जाना। नसर कसाणा साहब शूटिंग कर रहे हैं, और ਕਿੱਦਾਂ ਦਾ ਲੱਗਾ ਤੁਸੀਂ ਆਪਣੇ ਵਿਚਾਰ? ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਲੱਗਾ। ਹਾਂ ਦੇਖੋ ਨਾ ਕਿੰਨਾ ਖੂਬਸੂਰਤ ਲੱਗ ਰਿਹਾ, ਗੱਡੀਆਂ ਆ ਰਹੀਆਂ। ਹਾਂ ਅਜੇ ਤਾਂ ਬਹੁਤ, ਆਪਾਂ ਉੱਤੇ ਜਾਣਾ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ ਦੇਖੋ ਨਾ, ਜਿਹੜੇ ਉੱਚੇ ਵਾਲੇ ਕੁਛ ਘਰ ਸੀ ਉਹ ਤਾਂ ਨੀਵੇਂ ਰਹਿ ਗਏ, ਆਪਾਂ ਉਹਨਾਂ ਤੋਂ ਵੀ ਉੱਤੇ ਜਾ ਰਹੇ। ਹਾਂ ਸਿੱਧੀ ਚੜ੍ਹ ਨਹੀਂ ਸਕਦੀ ਗੱਡੀ, ਸਿੱਧੀ ਗੱਡੀ ਨਹੀਂ ਚੜ੍ਹ ਸਕਦੀ, ਸਿੱਧੀ ਗੱਡੀ ਚੜ੍ਹ ਨਹੀਂ ਸਕਦੀ। ਇਹ ਫੈਸਲ ਮਸਜਿਦ ਆ ਰਹੀ ਜੀ ਨਜ਼ਰ, ਭਾਈ ਮਨੀਰ। ਹਾਂ ਇਹ ਫੈਸਲ ਮਸਜਿਦ, ਹਾਂ ਇਹ ਵਰਲਡ ਸੈਕਿੰਡ ਲਾਰਜੈਸਟ ਮਾਸਕ ਹੈ, ਮੁਸਲਿਮ ਮਾਸਕ ਹੈ, ਔਰ ਇਹਨੂੰ ਬਿਲਕੁਲ ਅਰੇਬੀਅਨ ਸਟਾਈਲ ਦੇ ਵਿੱਚ, ਜਿੱਦਾਂ ਟੈਂਟ ਲੱਗਾ ਹੁੰਦਾ ਨਾ, ਤੁਸੀਂ ਇਹਦਾ ਦੇਖੋ ਨਾ ਉਹਦਾ ਡਿਜ਼ਾਈਨ, ਜਿੱਦਾਂ ਅਰਬ ਲੋਕ ਡੈਜ਼ਰਟ ਦੇ ਵਿੱਚ ਟੈਂਟ ਲਗਾ ਕੇ ਰਹਿੰਦੇ ਸੀ, ਇਹਦਾ ਬਿਲਕੁਲ ਉਹੀ ਡਿਜ਼ਾਈਨ ਬਣਾਇਆ ਗਿਆ। ਔਰ ਬਹੁਤ ਵੱਡੀ ਮਾਸਕ, ਬਹੁਤ ਵੱਡੀ ਹੈ, ਬਹੁਤ ਵੱਡੀ। ਫੈਸਲ ਮਾਸਕ ਹੈ, ਵਰਲਡ ਸੈਕਿੰਡ ਲਾਰਜੈਸਟ ਮਾਸਕ ਹੈ ਜੀ, ਇਹ ਦੁਨੀਆ ਦੀ ਦੂਸਰੀ ਵੱਡੀ ਮਸਜਿਦ ਹੈ। ਇਹਨੂੰ ਬਿਲਕੁਲ ਅਰੇਬੀਅਨ, ਜਿੱਦਾਂ ਅਰਬ ਵਾਲੇ ਡੈਜ਼ਰਟ ਦੇ ਵਿੱਚ ਟੈਂਟ ਲਗਾ ਕੇ ਰਹਿੰਦੇ, ਬਿਲਕੁਲ ਉਸ ਸਟਾਈਲ ਦੇ ਵਿੱਚ ਹੀ ਇਹਦੀ ਡਿਜ਼ਾਈਨਿੰਗ ਕੀਤੀ ਗਈ। ਇਹ ਵੀ ਬਾਹਰ ਦਾ ਕੋਈ ਆਰਕੀਟੈਕਟ ਸੀ ਜਿਹਨੇ ਇਹਨੂੰ ਡਿਜ਼ਾਈਨ ਕੀਤਾ ਸੀ। ਤੇ ਬਾਕੀ ਇਹ ਜਿਹੜੀ ਇਹ ਫੋਗ ਹੈ, ਸਰਦੀਆਂ ਵਾਲੀ ਹੈ, ਸਮੋਗ ਨਹੀਂ ਹੈ, ਫੋਗ ਹੈ। ਹਾਂ ਦੇਖੋ ਨਾ ਕਿੰਨੀ ਨੈਚੁਰਲ ਹਵਾ ਆ ਰਹੀ। ਨਹੀਂ ਨਹੀਂ ਨਹੀਂ, ਬਹੁਤ ਬਹੁਤ ਵਧੀਆ। ਹਾਂਜੀ ਜੀ, ਜਰੂਰ। ਕੋਈ ਵਧੀਆ ਲੱਗਾ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ। ਇਹ ਇਸਲਾਮਾਬਾਦ ਚ ਮਿਸ ਕਰਨ ਵਾਲਾ ਬਹੁਤ ਵਧੀਆ ਲੱਗਾ ਸੀ। ਕਹਿੰਦੇ ਆ ਪਾਕਿਸਤਾਨ ਚ ਕੱਚੇ ਲੋਕ ਕੱਚੇ ਘਰਾਂ ਚ ਰਹਿੰਦੇ ਆ, ਉਹਨਾਂ ਨੂੰ ਕੀ ਕਹੋਗੇ? ਨਹੀਂ, ਇਹ ਬਹੁਤ ਪੱਕੇ ਘਰ ਆ, ਤਾਂ ਹੁਣ ਬਿਲਡਿੰਗਾਂ ਹੀ ਦਿਸੀ ਜਾਂਦੀਆਂ। ਤੁਸੀਂ ਇੱਕ ਵੀ ਮੇਰੇ ਖਿਆਲ ਕੱਚਾ ਘਰ ਨਹੀਂ ਦੇਖਿਆ ਹੋਣਾ। ਆਪਾਂ ਪਿੰਡਾਂ ਚ ਵੀ ਟਰੈਵਲ ਕਰਦੇ ਹੀ ਰਹੇ ਆ, ਲੇਕਿਨ ਕਿਤੇ ਦੁਨੀਆ ਨਹੀਂ ਦੇਖੀ ਉਹਨਾਂ ਨੇ। ਪਹਿਲੀਆਂ ਜਾਏ ਹੋਣਗੇ ਉਹ ਜਾਂ ਪਤਾ ਨਹੀਂ ਸਮੇਂ ਅੱਜ ਕਿਤੇ ਕਿਹੜਾ ਕੱਢ ਗਏ ਆ। ਹਾਂਜੀ ਹਾਂਜੀ, ਉਹਨਾਂ ਨੂੰ ਕਿਹੜਾ ਲੈਣਾ ਚਾਹੀਦਾ ਹੈ? ਜਾਂ ਉਹਨਾਂ ਨੂੰ ਵੀ ਘਰ ਕੱਚੇ ਆ, ਜਾਂ ਉਹਨਾਂ ਨੂੰ ਦੋਸਤ ਨਹੀਂ ਮਿਲੇ ਤੁਹਾਡੇ ਵਰਗੇ। ਕਲੀਅਰ ਨਜ਼ਰ ਆਂਦਾ ਰਾਵਲ ਡੈਮ, ਇਹ ਇਸਲਾਮਾਬਾਦ ਨੂੰ ਪਾਣੀ ਇਹਦਾ ਆਂਦਾ, ਇਹ ਉੱਤੋਂ ਪਹਾੜਾਂ ਤੋਂ ਪਾਣੀ ਇਕੱਠਾ ਹੋ ਜਾਂਦਾ ਫਿਰ ਇੱਥੋਂ ਸਪਲਾਈ ਕੀਤਾ ਜਾਂਦਾ। ਹਾਂਜੀ ਹਾਂਜੀ, ਪਰ ਏਦਾਂ ਦੇ ਨਹੀਂ, ਮਰਗਲਾ ਨਹੀਂ ਹੋਣਗੇ, ਮਰਗਲਾ ਹਿਲਸ ਨਹੀਂ ਹੋਣਗੀਆਂ ਇੱਥੇ। ਵੈਸੇ ਵੀ ਇੱਕ ਤੁਸੀਂ ਆ ਰਹੇ ਵਿੰਟਰ ਸੀਜ਼ਨ ਚ, ਅਸਲ ਚੀਜ਼ ਇਹ ਵੀ ਹੈ। ਹੁਣ ਇਹਨਾਂ ਤੇ ਨਵੇਂ ਪੱਤੇ ਆਣੇ ਸ਼ੁਰੂ ਹੋਏ, ਸਪਰਿੰਗ ਬਹਾਰ ਹੋਣ ਸ਼ੁਰੂ ਹੋਈ। ਅਬਾ ਇੱਧਰ ਨੂੰ ਪੈ ਗਈ। ਹੁਣ ਜੇ ਕਦੀ ਤੁਸੀਂ ਆਓ ਨਾ ਅਗਸਤ ਦੇ ਮਹੀਨੇ, ਉਹ ਹੀ ਹੈ ਨਾ, ਉਹ ਵਨ ਵੇ ਕਰਤਾ ਨਾ। ਅੱਛਾ, ਵਨ ਵੇ ਕਰਤਾ, ਹਾਂ ਠੀਕ ਹੈ। ਅੱਛਾ ਅੱਛਾ, ਵਨ ਵੇ ਛੋਟੇ ਛੋਟੇ ਇੱਕ ਦੋ ਹੋਰ ਆਣੇ। ਮੈਂ ਸਮਝ ਗਿਆ ਸਮਝ ਗਿਆ, ਸਾਡੇ ਵਾਲੇ ਹਰੇ ਹੀ ਰਹਿੰਦੇ ਆ ਜਿਵੇਂ ਆਪਾਂ ਇਹਨਾਂ ਵਾਲੇ ਆ। ਹਾਂ, ਜਿਹਦੇ ਚ ਸੀਟ ਹੋਵੇ ਉਸ ਹੋਵੇ ਉਹ ਹਰੇ ਹੀ ਰਹਿੰਦੇ ਉਹਨਾਂ ਦਾ। ਔਰ ਇਸ ਕਵਿਤਾ ਦਾ ਹੀ ਟ੍ਰਾਂਸਲੇਸ਼ਨ ਬਹੁਤ ਸਾਰੀ ਲੈਂਗੁਏਜ ਚ ਹੋ ਚੁੱਕੀ, ਯੂਨੀਵਰਸਲ ਬ੍ਰਦਰਹੁੱਡ ਦਾ ਇਹਦੇ ਚ ਮੈਸੇਜ ਹੈ। ਠੀਕ ਹੈ ਜੀ, ਸੁਣਾਵਾ? ਸੁਣਾਓ। ਕੁੜੀਓ, ਸੁਣਨਾ ਬੜੀ ਸੁਣਨ ਵਾਲੀ ਚੀਜ਼ ਹੈ। ਐਡਮਸ ਵਿਸ਼ਾ, ਯਾਨੀ ਕਿ ਅਸੀਂ ਇਹ ਸਮਝਦੇ ਆ ਨਾ ਕਿ ਇਹ ਦੁਨੀਆ ਸ਼ੁਰੂ ਹੋਈ ਐਡਮਸ ਔਰ ਏਵ ਤੋਂ, ਸਾਡੇ ਮਾਂ ਬਾਪ ਤਾਂ ਉਹੀ ਹੈ ਨਾ, ਭਾਵੇਂ ਅਸੀਂ ਸਿੱਖਾਂ, ਹਿੰਦੂਆਂ, ਕ੍ਰਿਸਚਨ ਆ, ਮੁਸਲਮਾਨ ਆ, ਹੈ ਤਾਂ ਉਹਨਾਂ ਦੋਨਾਂ ਦੀ ਔਲਾਦ ਨਾ, ਆਦਮ ਦੀ ਔਲਾਦ। ਤੋ ਆਦਮ ਹੁਣ ਕੀ ਸੋਚ ਰਿਹਾ? ਅਸੀਂ ਤਾਂ ਸਮਝਦਾ ਵੀ ਉਹ ਕਿਤੇ ਸਵਰਗਾਂ ਚ ਹੈ, ਜਨਤਾ ਚ ਹੈ, ਉਹ ਕੀ ਸੋਚ ਰਿਹਾ? ਕਹਿੰਦਾ ਕਿ ਪਹਿਲਾਂ ਜਦ ਇਸ ਧਰਤੀ ਉੱਤੇ ਮੈਂ ਸੀ ਆਪਣੀ ਕੁੱਲੀ ਪਾਈ, ਆਈ ਵਾਜ਼ ਦਾ ਫਸਟ ਵਨ ਹੂ ਸੈਟ ਅਪ ਮਾਈ ਹਰਟ, ਯਾਨੀ ਕਿ ਇੱਥੇ ਦੁਨੀਆ ਤੇ ਆਇਆ ਕੁਛ ਵੀ ਨਹੀਂ ਸੀ। ਪਹਿਲਾਂ ਜਦ ਇਸ ਧਰਤੀ ਉੱਤੇ ਮੈਂ ਸੀ ਆਪਣੀ ਕੁੱਲੀ ਪਾਈ, ਮੇਰੇ ਬਾਲ ਯਾਣੇ ਸਾਰੇ ਠੰਡ ਦਿਲੇ ਦੀ ਅੱਖ ਦੇ ਤਾਰੇ, ਇਸ ਧਰਤੀ ਦੀ ਸੈਰ ਦੇ ਸ਼ੌਂਕੀ ਚਾਈ ਚਾਈ ਹਰ ਥਾਂ ਆਪੜੇ। ਕਿਹੜਾ ਵੀਜ਼ਾ ਲੈਣਾ ਪੈਂਦਾ ਸੀ ਉਦੋਂ ਸਾਰੀ ਤੋਂ? ਹਰ ਥਾਂ ਦੇ ਫਿਰ ਪਾਣੀ ਵਾਹ ਨੇ ਆਪਣੀ ਆਪਣੀ ਰੰਗਣ ਚਾੜੀ, ਯਾਨੀ ਕਿ ਜਿਹੜੇ ਅਫਰੀਕਾ ਵੱਲ ਚਲੇ ਗਏ ਉਹ ਕਾਲੇ ਹੋ ਗਏ, ਜਿਹੜੇ ਯੂਰਪ ਚਲੇ ਗਏ ਮੌਸਮ ਠੰਡਾ ਸੀ ਉਹ ਚਿੱਟੇ ਹੋ ਗਏ, ਜਿਹੜੇ ਸਬ ਕੰਟੀਨੈਂਟ ਦੇ ਸੀ ਉਹ ਸਾਡੇ ਵਰਗੇ ਕਣਕ ਭਿੰਨੇ ਜੇ ਰੰਗ ਦੇ ਹੋ ਗਏ। ਤਾਂ ਹਰ ਥਾਂ ਦੇ ਫਿਰ ਪਾਣੀ ਵਾਹ ਨੇ ਆਪਣੀ ਆਪਣੀ ਰੰਗਣ ਚਾੜੀ, ਕਾਲਾ ਗੋਰਾ ਇਹ ਕੀ ਲੇਖਾ, ਉਹ ਵਨ ਸਵੰਨੇ ਰੰਗ ਭੁਲੇਖਾ, ਪਰ ਚਮੜੀ ਥੱਲੇ ਖੂਨ ਜੇ ਇੱਕੋ, ਜਿਸ ਦਾ ਸੂਹਾ ਰੰਗ ਹੈ ਗੂੜਾ। ਖੂਨ ਦਾ ਰੰਗ ਨਹੀਂ ਬਦਲਿਆ, ਚਮੜੀ ਦਾ ਬਦਲ ਗਿਆ। ਪਰ ਚਮੜੀ ਥੱਲੇ ਖੂਨ ਜੇ ਇੱਕੋ, ਜਿਸ ਦਾ ਸੂਹਾ ਰੰਗ ਹੈ ਗੂੜਾ, ਤੇ ਕੰਮ ਖਰਾਬ ਕਿੱਥੋਂ ਹੋਇਆ? ਮਲ ਕੇ ਬੈਠਾ ਇੱਕ ਪੁੱਤ ਮੇਰਾ ਨਸਲੀ ਵਡਿਆਈ ਦੀ ਟੀਸੀ, ਦੂਜੇ ਉੱਤੇ ਥੂ ਥੂ ਕਰਕੇ ਨੇੜੇ ਆਵਣ ਤੇ ਦੁਰਕਾਰੇ, ਉਹ ਦਾ ਲੱਗੇ ਤੇ ਗੋਲੀ ਮਾਰੇ। ਇੱਕ ਨੇ ਕਿਹਾ ਜੀ ਮੈਂ ਸ਼ਰਮਾ ਹੋ ਗਿਆ, ਮੈਂ ਪੰਡਿਤ ਹਾਂ, ਤੁਸੀਂ ਸਭ ਨੀਚ ਆ, ਤੁਹਾਡਾ ਤਾਂ ਪਰਛਾਵਾਂ ਵੀ ਮੇਰੇ ਤੇ ਨਹੀਂ ਪੈਣਾ ਚਾਹੀਦਾ। ਏਦਾਂ ਹੋਇਆ ਨਾ, ਕਾਸਟ ਸਿਸਟਮ ਹੋ ਗਿਆ, ਸਾਡੇ ਮੁਸਲਮਾਨਾਂ ਚ ਵੀ ਹੈ। ਠੀਕ ਹੈ ਕਿ ਹਰ ਥਾਂ ਦੇ ਫਿਰ ਪਾਣੀ ਵਾਹ ਨੇ ਆਪਣੀ ਆਪਣੀ ਰੰਗਣ ਚਾੜੀ, ਕਾਲਾ ਗੋਰਾ ਇਹ ਕੀ ਲੇਖਾ, ਵਨ ਸਵੰਨੇ ਰੰਗ ਭੁਲੇਖਾ, ਪਰ ਚਮੜੀ ਥੱਲੇ ਖੂਨ ਜੋ ਇੱਕੋ, ਜਿਸ ਦਾ ਸੂਹਾ ਰੰਗ ਹੈ ਗੂੜਾ। ਮਲ ਕੇ ਬੈਠਾ ਇੱਕ ਪੁੱਤ ਮੇਰਾ ਨਸਲੀ ਵਡਿਆਈ ਦੀ ਟੀਸੀ, ਦੂਜੇ ਉੱਤੇ ਥੂ ਥੂ ਕਰਕੇ ਨੇੜੇ ਆਵਣ ਤੇ ਦੁਰਕਾਰੇ, ਉਹ ਦਾ ਲੱਗੇ ਤੇ ਗੋਲੀ ਮਾਰੇ। ਜੇ ਕਾਲੇ ਨੂੰ ਗੁੱਸਾ ਚੜਿਆ, ਅੱਲਾ ਜਾਣੇ ਕੀ ਕਰ ਬੈਠੂ, ਇਸ ਚਿੰਤਾ ਦੀ ਚਿਖਾ ਚ ਸੜਿਆ, ਉਹ ਤੁਹਾਡੇ ਭਾਣੇ ਜੰਨਤ ਵੜਿਆ। ਮੈਂ ਗੋਰਾ ਮੈਂ ਕਾਲਾ ਪੁੱਤਰੋ, ਬਾਬਾ ਆਦਮ ਕਹਿ ਰਿਹਾ, ਮੈਂ ਗੋਰਾ ਮੈਂ ਕਾਲਾ ਪੁੱਤਰੋ,
ਵਡਿਆਈ ਦੀ ਟੀਸੀਓਂ ਉਤਰੋ ਜੱਗ ਦੇ ਖੂਨੀ ਬੇਲੇ ਦੇ ਵਿੱਚ ਕਿਸ ਦੀ ਲੋਥ ਤਰੀਕੀ ਜਾਓ ਮਾਰ ਕੇ ਬੁਗਦੇ ਵਿਤਕਰਿਆਂ ਦੇ ਮੇਰੀ ਲਾਸ਼ ਦੇ ਕਰੋ ਨਾ ਟੋਟੇ ਉਹ ਮੈਂ ਤੁਹਾਡਾ ਬਾਬਾ ਆਦਮ ਹਾਲੇ ਤੀਕ ਬਹਿਸ਼ਤੋਂ ਖੁੰਝਿਆ ਕਦੇ ਤੁਹਾਡੇ ਵੱਲੋਂ ਮੈਨੂੰ ਇੱਥੇ ਠੰਡੀ ਵਾਹ ਨਾ ਆਈ ਉਹ ਮੈਂ ਤੇ ਸੀਨੇ ਦੇ ਵਿੱਚ ਪੁੱਤਰੋ ਇਹੋ ਫਿਰਨਾ ਚਾਹ ਲੁਕਾਈ ਚਾਹ ਕੀ ਏ ਕਾਲ ਕਲੋਤੇ ਕੱਕੇ ਬੂਰੇ ਪੋਤਰਿਆਂ ਨੂੰ ਉਂਗਲੀ ਲਾਵਾਂ ਕਾਲੇ ਗੋਰੇ ਦੋਤਰਿਆਂ ਨੂੰ ਇੱਕ ਇੱਕ ਮੋਢੇ ਉੱਤੇ ਚਾਵਾਂ ਤੇ ਇੰਜ ਮੈਂ ਇੱਕ ਤਸਵੀਰ ਖਿਚਾਵਾਂ ਕੈਸੀ ਗੱਲ ਬਹੁਤ ਵਧੀਆ ਜੀ ਬਹੁਤ ਵਧੀਆ ਪੱਲੇ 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 ਕਮਾਲ ਹੈ ਭਾਈ ਵਾਹ ਜੀ ਵਾਹ ਬੜੀ ਮੰਜ਼ਰਕਸ਼ੀ ਕੀਤੀ ਹੈ ਕਰਤੀ ਜੀ ਕਰਤੀ ਕਰਤੀ ਇਹਦੀ ਮੁਜ਼ੱਫਰ ਗਫਾਰ ਸਾਹਿਬ ਨੇ ਇੰਗਲਿਸ਼ ਟ੍ਰਾਂਸਲੇਸ਼ਨ ਕੀਤੀ ਹੋਈ ਹੈ ਹਾਂ ਇਹ UNO ਦੀ ਹਿਊਮਨ ਰਾਈਟਸ ਦੇ ਵਿੱਚ ਪੜ੍ਹੀ ਗਈ ਹੈ ਨਜ਼ਮ ਪੰਜਾਬ ਤੋਂ ਲਹਿੰਦੇ ਹੱਲ ਆਉਂਦੇ ਨੇ ਲਹਿੰਦੇ ਪੰਜਾਬ ਵਾਲੇ ਟੁਕੜੇ ਵੰਡਾਉਂਦੇ ਨੇ ਪਲਕਾਂ ਵਿਛਾੜ ਕਿੱਥੋਂ ਦਾ ਸੋਨਾ ਆਪਣਾ ਜਿਹੜਾ ਆਰਟੀਫੀਸ਼ੀਅਲ ਇੰਡੀਅਨ ਆ ਜਾਂ ਪਾਕਿਸਤਾਨੀ ਇਹ ਕੁਝ ਪਾਕਿਸਤਾਨੀ ਆ ਕੁਝ ਅਫਗਾਨੀ ਹੈ ਅਫਗਾਨੀ ਹੈ ਅਫਗਾਨੀ ਕੌਣ ਸੀ ਹੈ ਇਹ ਅਫਗਾਨੀ ਹੈ ਇਹ ਅਫਗਾਨੀ ਹੈ ਵਰਾਈਟੀ ਸੰਦਰ ਨੇਪਾਲ ਦੀ ਨੇਪਾਲ ਦੀ ਵੀ ਆ ਗਈ ਹੈ ਨੇਪਾਲ ਦੀ ਇਹ ਨੇ ਹਮਾਰੇ ਪਾਸ ਅੱਛਾ ਅੱਛਾ ਇਹ ਘੋੜੇ ਦਾ ਕੀ ਰੇਟ ਆ ਇਹ 55000 ਦਾ 55000 ਦਾ ਬਰਾਸ ਬਰਾਸ ਅੱਛਾ ਅੱਛਾ ਆ ਹਰਨ 12 ਸਿੰਘਾ ਬਹੁਤ ਹੀ ਖੂਬਸੂਰਤ ਚੀਜ਼ਾਂ ਜੀ ਬਹੁਤ ਹੀ ਰਵਾਇਤੀ ਟ੍ਰੈਡੀਸ਼ਨਲ ਚੀਜ਼ਾਂ ਜਿਹੜੀਆਂ ਤੇ ਤੁਹਾਨੂੰ ਦੇਖਣ ਨੂੰ ਮਿਲੇਗੀਆਂ ਭਾਜੀ ਆ ਜਾਓ ਹੁਣ ਛੱਡ ਆ ਚਲੋ ਜੀ ਚਲੋ ਚਲੋ ਭਾਈ ਚਲੋ ਚਲੋ ਬਾਕੀ ਕੰਮ ਬਾਅਦ ਚ ਕਰਦੇ ਆ ਆ ਪੰਗੀ ਵਾਲੀ ਤੋਪ ਕਿੰਨੇ ਦੀ 15000 ਦੀ ਆ ਬਰਾਸ ਦੀਆਂ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਪਈਆਂ ਜੀ ਇੱਥੇ ਬਾਕੀ ਅਸੀਂ ਤੁਹਾਨੂੰ ਆ ਕੇ ਦਿਖਾਵਾਂਗੇ ਜੀ ਬਾਰਿਸ਼ ਸ਼ੁਰੂ ਹੋ ਗਈ ਆ ਬਾਰਿਸ਼ ਸ਼ੁਰੂ ਹੋ ਗਈ ਜੀ ਬਾਰਿਸ਼ ਸ਼ੁਰੂ ਹੋ ਗਈ ਬਾਰਿਸ਼ ਸ਼ੁਰੂ ਹੋ ਗਈ ਕਮਲੀ ਜੀ ਬਾਈ ਹਾਂ ਮਲਾਈ ਅੱਛਾ ਮਲਾਈ ਕਮਲੀ ਜੀ ਬਾਈ ਬੜਾਈ ਕਾਲਜ ਬਾਈ ਹੈ ਚਾਹੀਦੀ ਤਾਂ ਨਾ ਜੀ ਇੱਦਾਂ ਹੀ ਆ ਲਵ ਯੂ ਅੱਛਾ ਠੀਕ ਆ ਆ ਰਿਹਾ ਲੰਮਾ
हम जा तू फिर क्या कर लो ये तो बची बहुत बड़ा लम्मा पा लिया है मुंडा चंगा पटाके पवाते भीड़े भी नहीं कराने पैने आंटी होना भी ला लिया दोनों नहीं ना टाइम बहुत लाया पहले तो ले ही कोई नहीं ना अच्छा उसे फिर दे रहे फिर दे रहे एक एक दुकान ते सी दो एक जगह खड़ी पहले कपड़े लेने नहीं गए थे लो उधर गड्डी वाली निकाल सी बनांजा सतरंगी इस्लामाबाद जी इत्थे आए हां शॉपिंग करन ते कुछ हुण पास फेल हो रही चीजा ਮੇਰਾ ਵੀ ਟਾਂਕਾ ਫਿੱਟ ਹੋ ਜਾਊਗਾ। ਦੁਨੀਆ ਦੇ ਵੱਖੋ ਵੱਖ ਮੁਲਕਾਂ ਦੀ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੀ ਵੇਖਣ ਨੂੰ ਬਹੁਤ ਜ਼ਿਆਦਾ ਖੂਬਸੂਰਤੀ ਹੈ। ਲੋੜ ਇਸ ਚੀਜ਼ ਦੀ ਹੈ ਕਿ ਅਸੀਂ ਇਸ ਖੂਬਸੂਰਤੀ ਨੂੰ ਲੋਕਾਂ ਦੀਆਂ ਨਜ਼ਰਾਂ ਦੇ ਸਾਹਮਣੇ ਲੈ ਕੇ ਆਈਏ। ਇਸੇ ਕਰਕੇ ਅਸੀਂ ਆਪਣੀ ਹਰ ਆਉਣ ਵਾਲੀ ਵੀਡੀਓ ਵਿੱਚ ਸਕਾਫਤ ਨੂੰ ਲੈ ਕੇ ਪਾਕਿਸਤਾਨ ਪੰਜਾਬ ਦੀ ਖੂਬਸੂਰਤੀ ਨੂੰ ਲੈ ਕੇ ਲੋਕਾਂ ਦੇ ਸਾਹਮਣੇ ਆਈਦਾ ਆ ਜੀ। ਸਾਡੇ ਚੜ੍ਹਦੇ ਪੰਜਾਬ ਤੋਂ ਆਉਣ ਵਾਲੇ ਸਾਡੇ ਵੀਰ ਭੈਣ ਭਰਾ ਸਿਰਫ ਧਾਰਮਿਕ ਸਥਾਨਾਂ ਤੱਕ ਹੀ ਰਹਿ ਜਾਂਦੇ ਆ, ਪਾਕਿਸਤਾਨ ਦੀ ਬਾਕੀ ਖੂਬਸੂਰਤੀ ਉਹਨਾਂ ਦੀ ਨਜ਼ਰਾਂ ਦੇ ਸਾਹਮਣੇ ਨਹੀਂ ਆਉਂਦੀ। ਅਤੇ ਅਸੀਂ ਆਪਣੀ ਵੀਡੀਓ ਰਾਹੀਂ ਇਹ ਖੂਬਸੂਰਤੀਆਂ, ਇਹ ਪਿਆਰੇ ਮੰਜ਼ਰ ਲੋਕਾਂ ਦੇ ਸਾਹਮਣੇ ਲਿਆਉਣ ਦੀ ਭਰਪੂਰ ਕੋਸ਼ਿਸ਼ ਕਰੀਦੀ ਆ। ਅਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਲਾਇਕ, ਸ਼ੇਅਰ ਅਤੇ ਘੰਟੀ ਦੇ ਬਟਨ ਨੂੰ ਜ਼ਰੂਰ ਦੱਬ ਦਿਓ ਤਾਂ ਕਿ ਸਾਡੀ ਹਰ ਆਉਣ ਵਾਲੀ ਵੀਡੀਓ ਟਾਈਮ ਦੇ ਨਾਲ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਸ਼ੁਕਰੀਆ ਜੀ, ਜਿਉਂਦੇ ਵੱਸਦੇ ਰਹੋ।